ਜ਼ਿਲ੍ਹਾ ਮੋਗਾ ਦੇ ਵਿੱਚ ਵੱਧ ਰਹੀਆਂ ਲਗਾਤਾਰ ਲੁੱਟ ਖੋਹ ਦੀਆਂ ਘਟਨਾਵਾਂ ਰੋਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਦੇ ਲਈ ਇਨ੍ਹਾਂ ਨੂੰ ਰੋਕਣ ਦੇ ਲਈ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਅਤੇ ਸੰਘਰਸ਼ ਕਮੇਟੀ ਨਿਹਾਲ ਸਿੰਘ ਵਾਲਾ ਦੇ ਵੱਲੋਂ ਸੈਂਕੜੇ ਕਿਸਾਨ, ਮਜ਼ਦੂਰ, ਨੌਜਵਾਨ, ਔਰਤਾਂ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਹੋ ਰਹੀਆਂ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਥਾਣਾ ਨਿਹਾਲ ਸਿੰਘ ਵਾਲਾ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੱਧ ਰਹੀਆਂ ਲੁੱਟਾਂ ਦੀਆਂ ਘਟਨਾਵਾਂ ਦੇ ਉੱਤੇ ਰੋਕਥਾਮ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਮੌਕੇ ਦੇ ਉੱਤੇ ਆਗੂਆਂ ਨੇ ਆਪਣੇ ਸੰਬੋਧਨ ਦੇ ਵਿੱਚ ਦੱਸਿਆ ਕਿ ਇਸ ਮੌਕੇ ਦੇ ਉੱਤੇ ਲੁਟੇਰੇ ਬੇਖੌਫ ਹੋ ਕੇ ਖੁੱਲ੍ਹਮ ਖੁੱਲ੍ਹਾ ਘੁੰਮ ਰਹੇ ਨੇ ਅਤੇ ਹਰ ਰੋਜ਼ ਕੋਈ ਨਾ ਕੋਈ ਨਵੀਂ ਵਾਰਦਾਤ ਨੂੰ ਅੰਜਾਮ ਦਿੰਦੇ ਰਹਿੰਦੇ ਨੇ। ਜ਼ਿਆਦਾਤਰ ਨੌਜਵਾਨ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਇਨ੍ਹਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਅਤੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਅਤੇ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇਨ੍ਹਾਂ ਲੁਟੇਰਿਆਂ ਦੇ ਹੌਸਲੇ ਲਗਾਤਾਰ ਬੁਲੰਦ ਹੋ ਰਹੇ ਨੇ। ਉਨ੍ਹਾਂ ਚੇਤਾਵਨੀ ਦਿੱਤੀ ਹੈ ਕਿ ਇਨ੍ਹਾਂ ਲੁਟੇਰਿਆਂ ਦੇ ਉੱਤੇ ਨੱਥ ਪਾਈ ਜਾਵੇ ਤਾਂ ਕਿ ਇਹ ਨਾਗਰਿਕ ਖੁੱਲ੍ਹਮ ਖੁੱਲ੍ਹਾ ਰਹਿ ਸਕਣ। ਇੱਥੇ ਖਾਸ ਕਰ ਨਿਹਾਲ ਸਿੰਘ ਵਾਲਾ ਬਲਾਕ ਦੇ ਵਿੱਚ ਲੁੱਟ ਖੋਹ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ, ਜਾਣੀ ਹੁਣ ਮਹੀਨੇ ਡੇਢ ਮਹੀਨੇ ਤੋਂ ਤਾਂ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਘਟਨਾਵਾਂ ਵਾਪਰ ਰਹੀਆਂ। ਅਸੀਂ ਪ੍ਰਸ਼ਾਸਨ ਨੂੰ ਇੱਥੋਂ ਦੇ ਨੂੰ ਮਿਲ ਚੁੱਕੇ ਹਾਂ, ਵਕਤ ਦੇ ਵਿੱਚ ਮਿਲੇ ਹਾਂ। ਇੱਕ ਦਿਨ ਅਸੀਂ ਪਹਿਲਾਂ ਥਾਣੇ ਦੇ ਵਿੱਚ ਵੀ ਗਏ, 150 ਬੰਦਾ ਸੀ ਸਾਡਾ, ਔਰਤਾਂ ਸੀ, ਅਸੀਂ ਉੱਥੇ ਜਾ ਕੇ ਇਹਨਾਂ ਤੋਂ ਸਵਾਲ ਪੁੱਛੇ ਵੀ ਇੰਨੇ ਦਿਨ ਹੋ ਗਏ ਘਟਨਾਵਾਂ ਵਾਪਰੀਆਂ ਨੂੰ। ਉਸੇ ਤੋਂ ਕ੍ਰਿਸ਼ਨਦਿਆਲ ਮਾਸਟਰ ਜੀ ਨੇ ਟੀ ਸ਼ਰਟਾਂ ਲਿਆ ਕੇ ਤੁਹਾਡੇ ਥਾਣੇ ਦੇ ਵਿੱਚ ਦਿੱਤੀਆਂ ਹੋਈਆਂ, ਤਾਂ ਉੱਥੇ ਇਹਨਾਂ ਕੋਲ ਕੋਈ ਜਵਾਬ ਨਹੀਂ ਸੀ ਅਤੇ ਇਹਨਾਂ ਨੂੰ ਇਹ ਵੀ ਨਹੀਂ ਸੀ ਗੱਲ ਯਾਦ ਵੀ ਸਾਡੇ ਥਾਣੇ ਦੇ ਵਿੱਚ ਉਹ ਟੀ ਸ਼ਰਟਾਂ ਉਹਨਾਂ ਦੀਆਂ ਗੁੰਡਿਆਂ ਦੀਆਂ ਲੈਂਦੀਆਂ ਪਈਆਂ। ਤਾਂ ਸਾਨੂੰ ਮਜਬੂਰਨ ਆਹ ਅੱਜ ਦਾ ਜਿਹੜਾ ਧਰਨਾ ਹੈ ਇਹ ਇੰਨੀ ਸਿਖਰ ਦੀ ਗਰਮੀ ਦੇ ਵਿੱਚ ਲਾਉਣਾ ਪੈ ਰਿਹਾ। ਅੱਜ ਤੱਕ ਸਾਡਾ ਧਰਨੇ ਦਾ ਐਲਾਨ ਕੀਤੇ ਨੂੰ ਵੀ 3 ਹਫ਼ਤੇ ਹੋ ਗਏ ਹੈ, ਉਦੋਂ ਦਾ ਵੀ ਇੱਥੋਂ ਦੇ ਪ੍ਰਸ਼ਾਸਨ ਨੇ ਕੋਈ ਪਹੁੰਚ ਕੀਤੀ ਹੋਵੇ ਵੀ ਦੇਖੋ ਜੀ ਅਸੀਂ ਆਹ ਕੋਈ ਰੇਡ ਮਾਰੀ ਹੈ, ਅਸੀਂ ਕੋਈ ਬੰਦੇ ਫੜ ਕੇ ਲਿਆਂਦੇ ਹੈ, ਅੱਜ ਤੱਕ ਯਾਨੀ ਸਾਡੇ ਕੋਲ ਇਸ ਗੱਲ ਦੀ ਕੋਈ ਰਿਪੋਰਟ ਨਹੀਂ। ਇਸ ਔਖ ਦੇ ਵਿੱਚੋਂ ਸਾਨੂੰ ਅੱਜ ਇੱਥੇ ਇਕੱਠੇ ਹੋਣਾ ਪਿਆ, ਅਸੀਂ ਧਰਨਾ ਲਾਇਆ ਅਤੇ ਅਸੀਂ ਅੱਗੇ ਤੋਂ ਵੀ ਇਹ ਦੁਗਾਂ ਨੂੰ ਇਸ ਘੋਲ ਨੂੰ ਜਾਵਾਂਗੇ, ਕਿਉਂਕਿ ਸਾਨੂੰ ਅੱਜ ਤੱਕ ਜੋ ਬਣਿਆ ਪ੍ਰਸ਼ਾਸਨ ਦਾ ਇੱਥੋਂ ਦਾ, ਜੇ ਥੋੜ੍ਹੀ ਬਹੁਤੀ ਵੀ ਸਾਡੀ ਕੋਈ ਮਨ ਦੀ ਤਸੱਲੀ ਹੁੰਦੀ ਵੀ ਇਹ ਕੋਈ ਕਾਰਵਾਈ ਕਰ ਰਹੇ ਹੈ ਤਾਂ ਅਸੀਂ ਉਹਦੇ 'ਤੇ ਕੋਈ ਬਹੁਤਾ ਨਾ ਸੋਚਦੇ, ਪਰ ਜਿਹੜੇ ਹਾਲਾਤ ਸਾਨੂੰ ਦੱਸ ਰਹੇ ਇੱਥੋਂ ਦੇ ਪ੍ਰਸ਼ਾਸਨ ਦੇ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ, ਅਸੀਂ ਇਸ ਸੰਘਰਸ਼ ਨੂੰ ਹੋਰ ਅੱਗੇ ਲਿਜਾਵਾਂਗੇ ਅਤੇ ਨਾਲ ਦੀ ਨਾਲ ਸਾਡਾ ਇੱਥੇ ਅੱਜ ਇਕੱਠ ਕਰਨ ਦਾ ਇਹ ਮਕਸਦ ਹੈ, ਖਾਸ ਕਰ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਆਈਆਂ ਵੀ ਉਹ ਪਿੰਡਾਂ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਗੌਰ ਕਰੋ, ਆਹ ਹੁਣ ਮੂਹਰੇ ਪੰਚਾਇਤੀ ਚੋਣ ਆ ਰਹੀਆਂ, ਸਾਡੇ ਕੋਲ ਉਹਨਾਂ ਨੇ ਗੇੜਾ ਬੰਨਣਾ ਵੀ ਸਾਨੂੰ ਸਰਪੰਚ ਬਣਾਓ, ਸਾਨੂੰ ਮੈਂਬਰ ਬਣਾਓ। ਖਾਸ ਕਰ ਸਾਡੀਆਂ ਮਾਵਾਂ ਭੈਣਾਂ ਨੂੰ ਮੈਂ ਇੱਥੇ ਅੱਜ ਕਹੂੰਗੀ ਕਿ ਉਹ ਉਹਨਾਂ ਵੋਟਾਂ ਵਾਲਿਆਂ ਨੂੰ ਆਇਆਂ ਨੂੰ ਪੁੱਛਣ ਵੀ ਸਾਡੇ ਨਾਲ ਕੀ ਹਾਲਤ ਹੈ, ਅਸੀਂ ਆਹ ਚੋਰੀਆਂ ਚੱਪਿਆਂ ਤੋਂ ਡਰਦਿਆਂ ਨੇ, ਡਾਕਿਆਂ ਤੋਂ ਡਰਦੀਆਂ ਨੇ, ਕੰਨਾਂ ਦੀਆਂ ਵਾਲੀਆਂ ਲਾ ਕੇ ਰੱਖਤੀਆਂ, ਪਰ ਇਹਦਾ ਕੋਈ ਹੱਲ ਇਹ ਨਹੀਂ ਹੋਇਆ ਵੀ ਉਹ ਸਾਡੀਆਂ ਕੱਲੀਆਂ ਵਾਲੀਆਂ ਤੱਕ ਹੀ ਗੱਲ ਸੀਮਤ ਸੀ। ਅਸੀਂ ਆਪਦੇ ਬੜੂਏ ਦੇ ਵਿੱਚ 100-200 ਰੁਪਈਆ ਪਾ ਕੇ ਨਹੀਂ ਲਿਜਾ ਸਕਦੀਆਂ, ਅਸੀਂ ਕੋਈ ਭੋਰਾ ਫੋਨ ਚੱਕ ਕੇ ਨਹੀਂ ਲਿਜਾ ਸਕਦੀਆਂ। ਤਾਂ ਉਦੋਂ ਨਾਲ ਦੀ ਨਾਲ ਇਹ ਲੁੱਟ ਖੋਹ ਵਾਲੀਆਂ ਘਟਨਾਵਾਂ ਅਤੇ ਉਦੋਂ ਅਗਲੀਆਂ ਜਿਹੜੀਆਂ ਇੱਥੇ ਸਮਾਜ ਦੇ ਵਿੱਚ ਔਰਤਾਂ ਦੇ ਨਾਲ ਵਾਪਰਦੀਆਂ, ਸਾਡੇ ਕੋਲ ਫਲੈਕਸ ਲੱਗੀ ਹੋਈ ਹੈ, 2.5 ਸਾਲ ਹੋ ਗਏ ਘਟਨਾ ਵਾਪਰੀ ਨੂੰ ਇਸ ਨਿਹਾਲ ਸਿੰਘ ਅੜੀ ਦੇ ਵਿੱਚ, ਉਹ 7ਵੀਂ 'ਚ ਪੜ੍ਹਦੀ ਬੱਚੀ ਉਹਦਾ ਅੱਜ ਤੱਕ ਜਾਣੀ ਕੋਈ ਥੋ ਪਤਾ ਨਹੀਂ। ਉਹ ਜਿਹੜਾ ਲੜਕੀ ਦਾ ਬਾਪ ਹੈ ਪ੍ਰਵਾਸੀ ਹੈ ਵਿਚਾਰਾ ਇੱਥੋਂ ਬਿਹਾਰ ਦਾ, ਉਹਨੇ ਕੁੱਲ ਅਦਾਰੇ ਤੱਕ ਪਹੁੰਚ ਕਰ ਲਈ, ਕੀ ਮਿਨਿਸਟਰਾਂ ਤੱਕ, ਮੁੱਖ ਮੰਤਰੀਆਂ ਤੱਕ, ਸੰਸਦ ਤੱਕ ਜਾ ਆਇਆ ਉਹ, ਅਤੇ ਕਿਸੇ ਨੇ ਅੱਜ ਤੱਕ ਕਿਸੇ ਦੇ ਕੰਨ 'ਤੇ ਜੂ ਨਹੀਂ ਸਰਕੀ। ਅਤੇ ਇਹ ਅਸੀਂ ਫਿਰ ਇਹ ਜਿਹੜੇ ਸੰਘਰਸ਼ਸ਼ੀਲ ਲੋਕ ਹੈ, ਭਾਵੇਂ ਕਿਸਾਨ ਹੈ, ਭਾਵੇਂ ਮਜ਼ਦੂਰ ਹੈ, ਭਾਵੇਂ ਮੁਲਾਜ਼ਮ ਹੈ,
ਫਿਰ ਅਸੀਂ ਜਦੋਂ ਇਸ ਰਾਹ ਪੈ ਜਾਈਏ ਵੀ ਇਹ ਘਟਨਾਵਾਂ ਨੂੰ ਅਸੀਂ ਰੋਕਾਂਗੇ, ਅਤੇ ਅਸੀਂ ਕਿਵੇਂ ਰੋਕਾਂਗੇ, ਅਸੀਂ ਇਹ ਪਿੰਡਾਂ ਦੇ ਵਿੱਚ ਗੱਲ ਲੈ ਕੇ ਜਾਵਾਂਗੇ, ਸਾਡੇ ਪਿੰਡਾਂ ਦੇ ਲੋਕ ਸਵਾਲ ਕਰਨਗੇ ਮੁੱਦਾ ਲੈਣ ਆਇਆ ਤੋਂ, ਅਤੇ ਅਸੀਂ ਆਪਦੇ ਪਿੰਡਾਂ ਦੇ ਵਿੱਚ ਨਿਗਾਹ ਰੱਖਾਂਗੇ, ਅਤੇ ਖਾਸ ਕਰ ਸਾਡੀਆਂ ਮਾਵਾਂ ਭੈਣਾਂ ਜਿਹੜੇ ਇਹਨਾਂ ਨੂੰ ਛਡਾ ਕੇ ਲਿਜਾਂਦੇ ਆ, ਉਹ ਪਤਾ ਪਿੰਡਾਂ ਦੇ ਵਿੱਚ ਲਗਭਗ ਹਰੇਕ ਪਿੰਡ ਦੇ ਵਿੱਚ ਪਤਾ ਵੀ ਆਹ ਚੋਰੀਆਂ ਚੱਪੇ ਕਰਨ ਵਾਲੇ ਆ, ਅਤੇ ਆਹ ਜਿਹੜੇ ਮਗਰ ਉਹਨਾਂ ਦੇ ਛਡਾਉਣ ਵਾਲੇ ਆ, ਤਾਂ ਅਸੀਂ ਜ਼ਰੂਰ ਉਹਨਾਂ ਨੂੰ ਪਿੰਡਾਂ ਦੇ ਆਇਆਂ ਵਿੱਚ ਵਿੱਚ ਘੇਰਾਂਗੇ ਵੀ ਜੇ ਤੁਸੀਂ ਫਿਰ ਮੂਹਰਲੀ ਵਾਰ ਨੂੰ ਸਰਪੰਚ ਮੈਂਬਰ ਬਣਨਾ ਹੈ ਤਾਂ ਕੀ ਇਸ ਵਾਸਤੇ ਬਣਨਾ ਵੀ ਆਹ ਇਹਨਾਂ ਜਿਹੜੇ ਆਹ ਲੁੱਟਾਂ ਖੋਹਾਂ ਕਰਦੇ ਆ, ਗੁੰਡਾਗਰਦੀ ਕਰਦੇ ਆ, ਇਹਨਾਂ ਨੂੰ ਤੁਸੀਂ ਜਾਵੋ ਥਾਣਿਆਂ ਦੇ ਵਿੱਚ ਛਡਾ ਕੇ ਲਿਆਵੋ, ਇਹਨਾਂ ਨੂੰ ਨਸ਼ੇ ਪੱਤੇ ਦੇਵੋ, ਅਤੇ ਆਹ ਲੋਕਾਂ ਦੇ ਇਹ ਜਿਹੜੇ ਜਿਉਣਾ ਦੁੱਭਰ ਕਰ ਛੱਡਣ, ਇਸ ਕਰਕੇ ਅਸੀਂ ਇਹ ਅੱਜ ਦਾ ਇਕੱਠ ਕੀਤਾ, ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਲੁੱਟਾਂ ਖੋਹਾਂ ਅਤੇ ਆਹ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਇੱਥੇ ਔਰਤਾਂ ਨਾਲ ਧੱਕੇਸ਼ਾਹੀ ਦੇ ਸਮਾਜ ਦੇ ਵਿੱਚ ਇਹਨਾਂ ਨੂੰ ਰੋਕਣ ਦਾ ਇਸ ਇਲਾਕੇ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਸਾਰਿਆਂ ਨੇ ਇਕੱਠੇ ਹੋ ਕੇ ਕਾਫੀ ਸਮੇਂ ਤੋਂ ਇੱਥੇ ਨਿਹਾਲ ਸਿੰਘ ਵਾਲਾ ਦੇ ਵਿੱਚ ਲੁੱਟਾਂ ਖੋਹਾਂ ਬਹੁਤ ਤੇਜ਼ ਹੋ ਰਹੀਆਂ। ਦਿਨ ਦਿਹਾੜੇ ਇੱਥੇ ਔਰਤਾਂ ਤੋਂ 6 ਲੱਖ ਰੁਪਈਆ, ਕਿਸੇ ਦੀ ਗੱਡੀ ਫੂਕੀ ਜਾ ਰਹੀ ਆ, ਕਿਸੇ ਨੂੰ ਰਾਹ 'ਚ ਇੱਕ ਕੱਟਿਆਂ ਦੇ ਵਪਾਰੀ ਨੂੰ ਲੁੱਟਿਆ ਜਾ ਰਿਹਾ, ਇੱਕ ਸਾਡੇ ਬਿਹਾਰੀ ਸਾਥੀ ਦੀ ਲੜਕੀ ਨੂੰ ਦਿਨ ਦਿਹਾੜੇ ਅਗਵਾਹ ਕਰਕੇ ਇੱਥੇ ਉਹਦਾ ਮਰਡਰ ਕੀਤਾ ਜਾਂਦਾ, ਜਾਣੀ ਕਿ ਅਜਿਹੀਆਂ ਘਟਨਾਵਾਂ ਬੇਹੱਦ ਆ, ਅਤੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਭੂਕ ਸੁੱਤਾ ਪਿਆ। ਜਦੋਂ ਉਹਨਾਂ ਨਾਲ ਗੱਲਬਾਤ ਕਰੀਦੀ ਆ ਤਾਂ ਉਹ ਸਾਡੇ ਕੁਛ ਨਹੀਂ ਪੱਲੇ ਪਾਉਂਦਾ, ਤਾਂ ਸਾਡੀ ਸਮਝ ਬੈਠਦੀ ਆ ਕਿ ਇਹਨਾਂ ਦੇ ਪਿੱਛੇ ਉਹ ਰਾਜਨੀਤਿਕ ਲੀਡਰ ਕੰਮ ਕਰਦੇ ਆ, ਅਤੇ ਉਹ ਮੁਸ਼ਕਲੀਆਂ ਹੱਸਦੇ ਆ ਜਦੋਂ ਸਾਡੇ ਲੋਕਾਂ ਦਾ ਇੱਥੇ ਲੁੱਟਾਂ ਖੋਹਾਂ 'ਚ ਮਰਡਰ ਕੀਤੇ ਜਾਂਦੇ ਆ, ਉਹ ਆਪਦੀਆਂ ਮੰਦੀਆਂ ਪਕਾ ਰਹੇ ਆ। ਸੋ ਅਸੀਂ ਇਨਸਾਫ ਪਸੰਦ ਲੋਕਾਂ ਨੇ ਇਹ ਸੋਚਿਆ ਕਿ ਜਿੰਨਾ ਚਿਰ ਅਸੀਂ ਇਹਨਾਂ ਦੀ ਬੈਕ ਆ ਜਿਹੜੀ ਉਹ ਨੰਗੀ ਨਹੀਂ ਕਰਦੇ, ਉਹ ਰਾਜਨੀਤਿਕ ਲੀਡਰ ਜਿਹੜੇ ਅਸੀਂ ਫੜਾਉਂਦੇ ਹਾਂ ਉਹ ਛੜਾ ਕੇ ਝੱਟ ਲੈ ਜਾਂਦੇ ਆ, ਅਤੇ ਪੁਲਿਸ ਪ੍ਰਸ਼ਾਸਨ ਸਿੱਧੇ ਸ਼ਬਦਾਂ 'ਚ ਤਾਂ ਨਹੀਂ ਸਾਨੂੰ ਕਹਿੰਦਾ, ਊਂ ਸਾਨੂੰ ਪਤਾ ਲੱਗਦਾ ਵੀ ਇਹਨਾਂ ਦੇ ਬੇਬਸੀ ਆ, ਤਾਂ ਅਸੀਂ ਉਹ ਜਿਹੜੀ ਇਹਨਾਂ ਦੀ ਬੈਕ ਆ ਰਾਜਨੀਤਿਕ ਲੀਡਰ ਆ ਉਹਨਾਂ ਨੂੰ ਨੰਗੇ ਕਰਨਾ ਚਾਹੁੰਦੇ ਹਾਂ ਸਾਡੇ ਇਹਨਾਂ ਲੋਕਾਂ 'ਚ, ਕਿ ਤੁਸੀਂ ਇਹਨਾਂ ਨੂੰ ਚੁਣ ਕੇ ਭੇਜਦੇ ਹਾਂ ਕਿ ਸਾਡੇ ਹੱਕਾਂ 'ਤੇ ਦੀ ਗੱਲ ਕਰਨਗੇ, ਪਰ ਇਹ ਸ਼ਰੇਆਮ ਇਹੋ ਜਿਹੇ ਗਰੋਹ ਪਾਲਦੇ ਆ ਜਿਹਨਾਂ ਨੂੰ ਇਹ ਵੋਟਾਂ ਵੇਲੇ ਵਰਤਦੇ ਆ। ਇੱਥੇ ਧੜਾਧੜ ਨਸ਼ਾ ਵੇਚਿਆ ਜਾ ਰਿਹਾ, ਸਾਡੇ ਨੌਜਵਾਨਾਂ ਨੂੰ ਨਸ਼ੇ 'ਚ ਪਾ ਕੇ ਉਹਨਾਂ 'ਤੇ ਬੂਥਾਂ 'ਤੇ ਕਬਜ਼ੇ ਕਰਾ ਕੇ ਇਹ ਵੋਟਾਂ 'ਤੇ ਸਦਾ 'ਤੇ ਆਉਂਦੇ ਆ, ਝੂਠੇ ਲਾਰੇ ਲਾਉਂਦੇ ਆ, ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੱਥਾਂ 'ਤੇ ਚੁੱਕ ਕੇ ਕਹਿੰਦੇ ਆ ਕਿ ਅਸੀਂ ਕਰਜ਼ਾ ਮਾਫ਼ ਕਰਾਂਗੇ, ਪਰ ਅੱਜ ਸ਼ਰੇਆਮ ਇੱਥੋਂ ਪਾਸਾ ਵੱਟ ਰਹੇ ਆ। ਅੱਜ ਪੰਜਾਬ ਇੱਕ ਜੰਗਲ ਰਾਜ ਬਣ ਗਿਆ, ਇੱਥੇ ਕੋਈ ਕਿਸੇ ਦੀ ਪੁੱਛਦਾਛ ਨਹੀਂ, ਸ਼ਰੇਆਮ ਧੱਕੇਸ਼ਾਹੀ, ਭ੍ਰਿਸ਼ਟਾਚਾਰੀ, ਬੇਰੁਜ਼ਗਾਰੀ ਸਾਰਾ ਕੁਝ ਇੱਥੇ ਫੈਲਿਆ ਜਾ ਰਿਹਾ। ਮੋਗਾ ਤੋਂ ਹਰਪਾਲ ਸਿੰਘ ਦੀ ਰਿਪੋਰਟ।